हैलो सत श्री अकाल जी, क्लियर फैमिली ब्लॉग विच तुहाडा बहुत बहुत स्वागत है जी। ते होर सुनाओ जी, की हाल चाल ने तुहाडे सारयां दे? आई होप तुसी सारे जणे ठीक होवोगे, खुश होवोगे, खुशहाल होवोगे ते अपने अपने घरां विच तंदुरुस्त होवोगे। वाहिगुरु जी हमेशा तुहानूं तंदुरुस्त ते चिड़द कला विच रखण। लो जी, इत्थे जिस दिन मेरी नणद आईआं सी उस दिन वाला क्लिप आ इह। मेरी नणद दी जिहड़ी बेटी नूर सीगी, उस दिन इह वीडियो मेरे तों मिस हो गई जी। कल फिर मेरे नाल गुस्से हो गए, कहिंदी मामी जी तुसीं मेरे ब्लॉग मतलब ब्लॉग दे विच मेरा वीडियो नहीं पाया, भांडे साफ करी। इहनूं बड़ा शौक आ कम करन दा, मतलब बहुत वधिया कम कर रही सी इह, भांडे इन्ने सोहणे मांज रही सी। देखो तुसीं किवें मतलब फट्टी ते बैठ के देखो किन्ने शौक नाल है ना कम कर रही है, भांडे मांज रही सी बहुत वधिया। पहला पानी नाल धोंदी सी, फिर चंगी तरह साबण नाल साफ करदी सी, फिर चला के टब चवारदी सीगी, ते वधिया सीगी। उस तों बाद इह अगला दिन आ जी, कल वाला दिन, ते इत्थे सनी नूं बैंक वल्लों गिफ्ट मिलिया जी। इह मिलिया पटियाला बैंक वल्लों, जानी कि ब्रांच जिहड़ी पटियाले आ उत्थों। चलो जिहड़ी पैकिंग आपां ओपन करदे, इहनूं खोल के देखदे आ, देखते हैं इस बार बैंक वाले ने की गिफ्ट दिता। पिछले साल दो मिले सीगे सैंडविच मेकर, दो जानी कि दोनों बैंकों तो मिले सीगे। इस बार देखते आप ओपन करके भी की निकलता, गिफ्ट की दिता। चलो फायदा ही है बता। लो जी, इत्थे हो गया अगला दिन। तो सुबह सुबह आ गई सी किचन च, मतलब इन्नी सुबह भी नहीं सी, एक बार दी चाह जिहड़ी असीं पी चुके हैं। तो उस तो बाद थोड़ा बहुत काम किया, हजे बाकी काम पे आ घर दे सारे करन वाले, तो मैं गैस साफ करन लगी सी। मैं अज सोचा भी पहला सब तो खाना बना लिए, तो सैंडविच बनाने की सोची सी अज भी, सैंडविच बनाने नाल शेक बना लैने, केले पे सीगे ते उही तैयारी कर रही सी। इत्थे सब तो पहला जो भी बर्तन सीगे साफ किए, एक दो तो रात के दुध वाले हो जाते हैं, दुध वाले रह जाते हैं जे जल्दी पी लैने शाम को दुध, रात को है ना, शाम को नहीं रात को, तो फिर हो जाते हैं वो बर्तन साफ, नहीं फिर रह ही जाते हैं। बस दुध वाले होंगे ने चाह वाले, फिर भी एक दो होर हो जाते हैं, वो सारे बर्तन साफ करके उस तो बाद मैं लगी सी गैस तो स्लैब न साफ कर। गैस अपना कल रख लिया सीगा अंदर, क्योंकि बाहर थोड़ा जहा फिर थोड़ा पता नेरा भी हो जाता, तो उत्थे थोड़ी जी प्रॉब्लम हो जाती उधरली लाइट में, पता नहीं कुछ हो गया। बाकी मच्छर नहीं सॉरी तेला, एक भैन कहते सी मच्छर नहीं तेला, हाँ जी तेला, तेला बहुत ज़्यादा आता गा, इस बार पहला ही आ गया। देखो हूँ की बनता दिवाली वाले दिन, लाइटा बहुत ज़्यादा चलन गिया, पर मच्छर खाना भी नहीं खाने दिता शाम का, बहुत तंग करता। चलो जी, उस तो बाद इतने कुछ सब्जियां मंगवाइया सी, आलू जिमें गाजर हो गई ना, टमाटर सी हरिया मिर्चा, इस तरह करके वह कढ़ रही सी टोकरी दे विच, कढ़ के मैं क्या सैंडविच की तैयारी कर लवा भी अज आपां नाश्ते दे विच, मैं क्या सैंडविच खा लैने इन्हां नूं, ते शाम दोपहर नूं बना लाँगे कुछ, क्योंकि असी रात भी चटनी बनाई सी, कुछ पिया सी साडे कोल साग, इस इदां करके रात दा खाना साडा हो गया सीगा। तो हूँ सवेरे फिर मैं क्या चलो सैंडविच बना लैनी हाँ, तो उदे लई बस इत्थे गाजर गुजर कट लाँगे। अज मैं बनाऊँगी गाजर वाला पहली बार,
ਪਹਿਲਾਂ ਨਹੀਂ ਬਣਾਏ ਕਦੇ, ਅੱਜ ਮੈਂ ਕਿਹਾ ਟਰਾਈ ਕਰਕੇ ਦੇਖਦੇ ਹਾਂ। ਵੈਸੇ ਵੀ ਗਾਜਰਾਂ ਸਿਹਤ ਲਈ ਵਧੀਆ ਨੇ, ਵੈਜੀਟੇਬਲ ਹੈ ਨਾ, ਪਾ ਕੇ ਬਣਾਉਂਦੇ। ਅੱਜ ਮੈਂ ਕਿਹਾ ਵੀ ਦੇਖਦੇ ਹਾਂ, ਸ਼ਿਮਲਾ ਮਿਰਚ ਵਗੈਰਾ ਮੈਨੂੰ ਮਿਲੀ ਨਹੀਂ ਸੀ, ਕਿਹਾ ਵੀ ਸੀ ਸਨੀ ਨੂੰ, ਮੈਂ ਉਸ ਤੋਂ ਮੰਗਵਾਇਆ ਸੀ ਸਮਾਨ, ਪਰ ਹੋਣੀਆਂ ਨਹੀਂ ਸ਼ਾਇਦ। ਅਤੇ ਵੈਸੇ ਤਾਂ ਮੈਂ ਆਲੂਆਂ ਵਾਲੇ ਜਾਂ ਪਾ ਲੈਂਦੀ ਹੁੰਦੀ ਹਾਂ, ਮੈਂ ਪੱਤਾ ਗੋਭੀ ਹੁੰਦੀ ਹੈ ਜਿਹੜੀ, ਉਹ ਪਾ ਲੈਂਦੀ ਹੈਗੀ। ਕਹਿੰਦੇ ਨੇ ਖੀਰਾ ਵਗੈਰਾ ਪਾ ਕੇ ਮੈਂ ਕਾਫੀ ਵਾਰ ਬਣਾਇਆ ਸੈਂਡਵਿਚ, ਪਰ ਜਿਹੜੀਆਂ ਗਾਜਰਾਂ ਨੇ ਇਹ ਪਹਿਲੀ ਵਾਰੀ ਟਰਾਈ ਕਰ ਰਹੇ ਹਾਂ, ਟੇਸਟ ਦਾ ਹੀ ਹੈ। ਵੈਸੇ ਤਾਂ ਦੇਖੋ ਹੈਲਥ ਲਈ ਵਧੀਆ ਨੇ, ਗਾਜਰਾਂ ਖਾਣੀਆਂ ਵੀ ਚਾਹੀਦੀਆਂ ਨੇ, ਹੈ ਨਾ, ਪਰ ਦੇਖਦੇ ਹਾਂ ਟੇਸਟ ਕਿਸ ਤਰ੍ਹਾਂ ਦਾ ਲੱਗਦਾ ਅੱਜ ਪਹਿਲੀ ਵਾਰ ਟਰਾਈ ਕਰਕੇ। ਅਤੇ ਚਲੋ ਜੇ ਗਾਜਰਾਂ ਮਿੱਠੀਆਂ ਮਿੱਠੀਆਂ ਗਾਜਰਾਂ ਹੀ ਨੇ ਇਹ ਜਿਹੜੀਆਂ ਹੁਣ ਆਉਂਦੀਆਂ ਨੇਗੀਆਂ, ਹਜੇ ਆਪਣੀਆਂ ਤਾਂ ਆਉਣ ਨਹੀਂ ਲੱਗੀਆਂ, ਆਉਂਦੀਆਂ ਤਾਂ ਹੋਣਗੀਆਂ ਆਪਣੀਆਂ ਵੀ, ਪਰ ਹਜੇ ਉਹ ਨਰੜਾ ਬਹੁਤ ਜ਼ਿਆਦਾ ਹੁੰਦਾ ਉਹਨਾਂ ਦੇ ਵਿੱਚ, ਹਜੇ ਲੈਣ ਦਾ ਕੋਈ ਫਾਇਦਾ ਵੀ ਨਹੀਂ, ਉਨੀਆਂ ਟੇਸਟੀ ਬਣਦੀਆਂ ਵੀ ਨਹੀਂ, ਹੈ ਨਾ। ਅੱਗੇ ਅੱਗੇ ਵਧੀਆ ਆ ਜਾਣਗੀਆਂ, ਦਿਵਾਲੀ ਤੋਂ ਬਾਅਦ ਤੱਕ ਤਾਂ ਸ਼ਾਇਦ ਵਧੀਆ ਹੀ ਆ ਜਾਣ। ਨਾਲ ਦੀ ਨਾਲ ਇੱਥੇ ਮੈਂ ਰੱਖਦੇ ਸੀ ਸੈਂਡਵਿਚ ਬਣਾਉਣ ਲਈ ਆਲੂ ਵਾਲ ਉੱਬਲਣ ਲਈ, ਚਾਰ ਮੈਂ ਆਲੂ ਰੱਖਦੇ ਸੀਗੇ ਕਿਉਂਕਿ ਆਲੂਆਂ ਵਾਲੇ ਵੀ ਟੇਸਟੀ ਲੱਗਦੇ ਨੇ, ਦੋ ਤਰ੍ਹਾਂ ਦੇ ਬਣਾਉਣ ਵਾਲੇ ਅੱਜ ਮੈਂ। ਅਤੇ ਚਲੋ ਜੀ, ਇੱਥੇ ਨਾਲ ਹੀ ਆਪਾਂ ਦੇਖੋ ਆਲੂ ਸੀਗੇ ਜਿਹੜੇ ਉੱਬਲਣੇ ਰੱਖ ਦਿੱਤੇ ਨੇ ਕੁੱਕਰ ਦੇ ਵਿੱਚ, ਅਤੇ ਇੱਥੇ ਲੱਗੀ ਹੈ ਮੈਂ ਬਸ ਆ ਜਿਹੜੀ ਸਬਜ਼ੀ ਸੀਗੀ, ਇਹਨੂੰ ਧੋ ਲੈਂਦੇ ਹਾਂ, ਜਿਵੇਂ ਹਰੀ ਮਿਰਚ ਅਤੇ ਜੋ ਵੀ ਇੱਕ ਦੋ ਜਿਹੜੀਆਂ ਗਾਜਰਾਂ ਲੈਣੀਆਂ ਨੇ ਉਹ ਧੋ ਲੈਂਦੀ ਹਾਂ, ਅਤੇ ਆਲੂ ਆਪਾਂ ਰੱਖ ਹੀ ਦਿੱਤੇ ਨੇ ਧੋ ਕੇ ਚੰਗੀ ਤਰ੍ਹਾਂ, ਉਬਾਲਣ ਦੇ ਲਈ ਰੱਖਦੇ ਸੀਗੇ। ਗਾਜਰਾਂ ਧੋ ਕੇ ਆਪਾਂ ਇਹਨੂੰ ਚੌਪ ਕਰ ਲਾਂਗੇ ਚੌਪਰ ਦੇ ਵਿੱਚ, ਚੌਪਰ ਬਹੁਤ ਕੰਮ ਆਉਂਦਾ ਜੀ, ਬਹੁਤ ਜ਼ਿਆਦਾ, ਮੈਨੂੰ ਇੰਨਾ ਕੁ ਸੁੱਖ ਪੈ ਗਿਆ ਚੌਪਰ ਦਾ। ਇਹ ਵੀ ਮੇਰੇ ਬੇਟੇ ਨੂੰ ਮਿਲਿਆ ਸੀ ਵੱਡੇ ਨੂੰ ਬੈਂਕ ਵੱਲੋਂ, ਪਹਿਲਾਂ ਗਿਫਟ ਸੀਗਾ ਇਹ, ਪਹਿਲਾਂ ਗਿਫਟ ਮਿਲਿਆ ਸੀਗਾ ਪਟਿਆਲਾ ਬੈਂਕ ਤੋਂ ਹੀ ਮਿਲਿਆ ਸੀ ਸ਼ਾਇਦ, ਪਹਿਲਾਂ ਹੀ ਗਿਫਟ ਸੀਗਾ ਇਹ। ਬਹੁਤ ਵਧੀਆ ਚੱਲ ਰਿਹਾ, 2 ਸਾਲ ਹੋ ਗਏ ਨੇ ਅਤੇ ਤੀਸਰਾ ਸਾਲ ਜਿਹੜਾ ਸ਼ੁਰੂ ਹੋ ਗਿਆ। ਮਿਲਿਆ ਸੀ ਦਿਵਾਲੀ ਟਾਈਮ ਹੀ, ਗਿਫਟ ਦਿੰਦੇ ਹੁੰਦੇ ਨੇ ਬੈਂਕ ਵਾਲੇ, ਅਤੇ ਬਹੁਤ ਵਧੀਆ ਚੱਲ ਰਿਹਾ, ਮੈਨੂੰ ਇੰਨਾ ਜ਼ਿਆਦਾ ਸੁੱਖ ਪੈ ਗਿਆ, ਕਿੱਥੇ ਮੈਂ ਕੁੰਡੇ ਸੋਟੇ ਦੇ ਮਸਾਲੇ ਤੋਂ ਬਿਨਾਂ ਕੋਈ ਮਸਾਲਾ ਮੇਰੇ ਨਹੀਂ ਸੀ ਪਸੰਦ ਆਉਂਦਾ ਹੁੰਦਾ, ਮਤਲਬ ਕੋਈ ਵੀ ਸਬਜ਼ੀ ਮੈਨੂੰ ਟੇਸਟੀ ਨਹੀਂ ਲੱਗਦੀ ਹੁੰਦੀ, ਨਾ ਹੀ ਮੈਨੂੰ ਮਿਕਸੀ ਵਾਲੀ ਕੋਈ ਵੀ, ਹੈ ਨਾ, ਨਹੀਂ ਵਧੀਆ ਲੱਗਦੀ ਹੁੰਦੀ ਸੀ, ਸਿਰਫ ਮੈਂ ਕੁੰਡੇ ਸੋਟੇ ਦੇ ਵਿੱਚ ਹੀ ਮਸਾਲਾ ਕੁੱਟਦੀ ਹੁੰਦੀ ਸੀ। ਪਰ ਜਿਸ ਦਿਨ ਦਾ ਮੇਰੇ ਕੋਲ ਚੌਪਰ ਆਇਆ, ਇਹਨੇ ਮੇਰਾ ਕੁੰਡੇ ਸੋਟੇ ਵਾਲਾ ਕੰਮ ਸਾਰਤਾ, ਮਤਲਬ ਟੇਸਟ ਇੰਨਾ ਵਧੀਆ ਇਹਦਾ, ਨਾ ਬਹੁਤ ਵਧੀਆ ਟੇਸਟ ਹੈਗਾ। ਅਤੇ ਇਹੀ ਮਸਾਲਾ ਮੈਂ ਹੁਣ ਇਸ ਵਿੱਚ ਹੀ ਬਣਾਉਣੀ ਹੁੰਦੀ ਹਾਂ। ਅਤੇ ਆਪਾਂ ਜਿਵੇਂ ਕੋਈ ਵੀ ਸਬਜ਼ੀ ਨੂੰ ਚੌਪ ਕਰਨਾ, ਪਿਆਜ਼ ਚੌਪ ਕਰਨੇ ਨੇ, ਗੋਭੀ ਚੌਪ ਕਰਨੀ ਆ, ਜਾਂ ਖੀਰਾ, ਹੈ ਨਾ, ਸਭ ਤੋਂ ਵਧੀਆ ਚੀਜ਼ ਹੈ ਇਹ। ਮੈਂ ਕਹਿੰਦੀ ਇਹ ਇੱਕ ਹਰ ਇੱਕ ਦੇ ਘਰ ਦੇ ਵਿੱਚ ਹੋਣਾ ਜ਼ਰੂਰੀ ਹੈਗਾ, ਕਿਉਂਕਿ ਥੋੜ੍ਹਾ ਜਿਹਾ ਕੰਮ ਆ ਜਿਹੜਾ ਸੌਖਾ ਹੋ ਜਾਂਦਾ ਹੈਗਾ। ਜਿੱਥੇ 5 ਮਿੰਟ ਕੰਮ ਨੂੰ ਲੱਗਣੇ, ਉੱਥੇ 2 ਮਿੰਟਾਂ ਦੇ ਵਿੱਚ ਜਿਹੜਾ ਕੰਮ ਹੋ ਜਾਂਦਾ, ਮੈਨੂੰ ਇੰਨਾ ਕੁ ਜ਼ਿਆਦਾ ਇਹਦਾ ਸੁੱਖ ਪੈ ਗਿਆ। ਅਤੇ ਲਓ ਜੀ, ਇੱਥੇ ਆਪਾਂ ਗਾਜਰਾਂ ਜਿਹੜੀਆਂ ਛਿੱਲ ਕੇ ਇਹਦੇ ਵਿੱਚ ਕੱਟ ਲੈਂਦੇ ਹੈਗੇ, ਅਤੇ ਨਾਲ ਹੀ ਫਿਰ ਚਾਹ ਵੀ ਬਣਾਉਂਗੀ, ਕਿਉਂਕਿ ਸਨੀ ਕਹਿੰਦਾ ਮੈਂ ਚਾਹ ਪੀਣੀ ਹੈ ਦੂਸਰੀ ਵਾਰ ਦੀ, ਉਹਨੂੰ ਥੋੜ੍ਹਾ ਜ਼ੁਕਾਮ ਜਿਹਾ ਹੋਇਆ ਹੋਇਆਗਾ, ਕਹਿੰਦਾ ਮੈਂ ਚਾਹ ਪੀਣੀ ਹੈ, ਮੈਨੂੰ ਚਾਹੇ ਇੱਕ ਘੁੱਟ ਚਾਹ ਦੀ ਬਣਾ ਦੇ ਮੰਮੀ, ਮੈਂ ਚਾਹ ਪੀਣੀ ਹੈ। ਮੈਂ ਕਿਹਾ ਚੱਲ ਕੋਈ ਨਾ, ਵੀ ਚਾਹ ਬਣਾ ਦਿੰਦੀ ਹਾਂ। ਅਤੇ ਲਓ ਜੀ, ਇੱਥੇ ਫਿਰ ਨਾਲ ਹੀ ਆਪਾਂ ਰੱਖਤੀ ਸੀਗੀ ਚਾਹ ਬਣਨ ਲਈ, ਚੀਨੀ ਐਡ ਕਰਤੀ ਸੀਗੀ, ਸ਼ੱਕਰ ਇਸ ਵਾਰ ਮੈਂ ਭੁੱਲ ਗਈ ਲੈ ਕੇ ਆਉਣੀ, ਹੁਣ ਆਊਗੀ, ਹੁਣ ਰਾਸਣ ਲੈ ਕੇ ਆਵਾਂਗੇ, ਨਾਲ ਮੈਂ ਸ਼ੱਕਰ ਜਾਂ ਗੁੜ ਲੈ ਕੇ ਆਊਂ, ਕਿਉਂਕਿ ਜਦੋਂ ਲੈ ਕੇ ਆਉਣੀ ਹੁੰਦੀ ਉਦੋਂ ਫਿਰ ਆਪਾਂ ਪੂਰਾ ਵਰਤਦੇ ਹਾਂ ਗੁੜ ਅਤੇ ਸ਼ੱਕਰ ਨੂੰ, ਚਾਹ ਦੇ ਵਿੱਚ ਪਾਉਂਦੇ ਹਾਂ ਮਿਕਸ ਕਰਕੇ, ਥੋੜ੍ਹੀ ਚੀਨੀ ਪਾ ਲੈਂਦੇ, ਗੁੜ ਜਾਂ ਵਿੱਚ ਸ਼ੱਕਰ ਮਿਕਸ ਕਰ ਲੈਂਦੇ ਹੈਗੇ, ਪਰ ਹੁਣ ਨਹੀਂ ਹੈਗੀ, ਹੁਣ ਇਕੱਲੀ ਚੀਨੀ ਚੱਲਦੀ ਆ। ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪੱਤੀ ਥੋੜ੍ਹੀ ਜਿਹੀ, ਹੁਣ ਮੈਨੂੰ ਸੌਂਫ ਦੀ ਨਾ ਆਦਤ ਪੈ ਗਈ, ਮੈਨੂੰ ਹੁਣ ਮਸਾਲੇ ਵਾਲੀ ਚਾਹ ਜਿਹੜੀ ਟੇਸਟੀ ਲੱਗਣ ਲੱਗ ਗਈ, ਜਿਵੇਂ ਲੌਂਗ ਇਲਾਇਚੀ ਹੋ ਗਈ, ਸੌਂਫ ਹੋ ਗਈ। ਸੌਂਫ ਲਈ ਸੀ ਮੈਂ ਆਪਣੇ ਲਈ ਦਵਾਈ ਬਣਾਉਣ ਲਈ, ਪਰ ਮੈਨੂੰ ਚਾਹ ਦੇ ਵਿੱਚ ਪਾਈ ਜਦੋਂ ਮੈਂ ਇਹ ਟੇਸਟ ਬਹੁਤ ਵਧੀਆ ਲੱਗਿਆ ਚਾਹ ਦਾ, ਉਸ ਦਿਨ ਤੋਂ ਮੈਂ ਸੌਂਫ ਵਾਲੀ ਚਾਹ ਹੀ ਪੀਂਦੀ ਹਾਂ। ਮੈਂ ਮਤਲਬ ਚਾਹੇ ਜਿੰਨੇ ਮਰਜ਼ੀ ਵਾਰ ਚਾਹ ਬਣਾਵਾਂ, ਪਰ ਉਹਦੇ ਵਿੱਚ ਸੌਂਫ ਜ਼ਰੂਰ ਐਡ ਕਰਦੀ ਹੁੰਦੀ ਹਾਂ। ਅਤੇ ਲਓ ਜੀ, ਇੱਥੇ ਚਾਹ ਜਿਹੜੀ ਉਬਲ ਚੁੱਕੀ ਹੈਗੀ, ਚਾਹ ਦੇ ਵਿੱਚ ਆਪਾਂ ਪਾਉਂਦੇ ਹਾਂ ਦੁੱਧ, ਅਤੇ ਦੁੱਧ ਆਪਾਂ ਪਾ ਕੇ ਉਸ ਤੋਂ ਬਾਅਦ ਫਿਰ ਨਾਲ ਦੀ ਨਾਲ ਤਿਆਰੀ ਕਰ ਲਵਾਂਗੇ। ਮੈਨੂੰ ਇਹ ਸੀ ਵੀ ਮੈਂ ਸ਼ੇਕ ਬਣਾਉਂਗੀ, ਪਰ ਦੇਖਦੇ ਹਾਂ ਹੁਣ ਥੋੜ੍ਹਾ ਰੁੱਕ ਕੇ, ਕਿਉਂਕਿ ਚਾਹ ਬਣੀ ਹੈ ਤਾਂ ਫਿਰ ਇੱਕ ਘੁੱਟ ਮੈਂ ਵੀ ਲਊਂਗੀ, ਕਿਉਂਕਿ ਮੈਨੂੰ ਵੀ ਵਧੀਆ ਲੱਗਦੀ ਹੈ ਚਾਹ, ਕਲੇਰ ਸਾਹਿਬ ਵੀ ਪੀਣਗੇ ਅਤੇ ਸਨੀ ਲਈ ਤਾਂ ਬਣੀ ਹੋਈ ਆ, ਹੈ ਨਾ। ਅਤੇ ਨਾਲ ਹੀ ਆਪਾਂ ਜਿਹੜੇ ਕੱਲ੍ਹ ਗਿਫਟ ਦੇ ਵਿੱਚ ਬੈਂਕ ਵੱਲੋਂ ਮੈਂ ਤੁਹਾਨੂੰ ਦੱਸਣਾ ਭੁੱਲ ਗਈ ਕੀ ਮਿਲਿਆ ਸੀ, ਇੱਕ ਥਰਮਸ ਮਿਲਿਆ, ਇੱਕ ਚਪਾਤੀ ਬੋਕਸ ਮਿਲਿਆ ਹੋਟਪੋਟ, ਅਤੇ ਉਹਨੂੰ ਕਿਸੇ ਵੀ ਤਰ੍ਹਾਂ ਆਪਾਂ ਯੂਜ਼ ਕਰ ਸਕਦੇ ਹਾਂ, ਸਬਜ਼ੀ ਵੀ ਕੱਢ ਸਕਦੇ, ਇਹਦੇ ਵਿੱਚ ਰਾਈਸ ਵਗੈਰਾ ਹੈ ਨਾ ਗਰਮ ਰੱਖਣੇ ਨੇ ਤਾਂ ਉਹ ਕਰ ਸਕਦੇ। ਇਹਨੂੰ ਮੈਂ ਚੰਗੀ ਤਰ੍ਹਾਂ ਦੇਖੋ ਹੁਣ ਧੋ ਲਊਂਗੀ, ਜਿਹੜੀ ਇਹ ਵਾਲੀ ਆਪਾਂ ਨੂੰ ਥਰਮਸ ਮਿਲੀ ਆ, ਇਸ ਤਰ੍ਹਾਂ ਇਹਨੂੰ ਪੰਪ ਕਰਾਂਗੇ ਤਾਂ ਇਹਦੇ ਵਿੱਚ ਚਾਹ ਜਾਂ ਪਾਣੀ ਕੁਛ ਵੀ ਆ ਨਿਕਲੂਗਾ। ਅਤੇ ਆਪਾਂ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਆਪਾਂ ਚਾਹ ਪਾ ਕੇ ਤੁਹਾਨੂੰ ਕੱਢ ਕੇ ਦਿਖਾਵਾਂਗੇ ਵੀ ਇਹਦੇ ਵਿੱਚੋਂ ਕਿਸ ਤਰ੍ਹਾਂ ਚਾਹ ਜਾਂ ਪਾਣੀ ਆ ਜਿਹੜਾ ਨਿਕਲਦਾ ਹੈਗਾ, ਹੈ ਨਾ। ਵਧੀਆ ਲੱਗਿਆ ਵੀ ਵਾਰ ਵਾਰ ਢੱਕਣ ਖੋਲ੍ਹਣ ਨਾਲੋਂ ਮੈਨੂੰ ਇਹ ਈਜ਼ੀ ਲੱਗਿਆ, ਇਸ ਦਾ ਕੰਮ ਮੈਨੂੰ ਬਹੁਤ ਵਧੀਆ ਲੱਗੇ, ਪਰ ਧੋਣੀ ਥੋੜ੍ਹੀ ਮੁਸ਼ਕਲ ਹੋਇਆ ਕਰੂਗੀ, ਉਹ ਵੀ ਤੁਹਾਨੂੰ ਦੱਸੂਗੀ ਅੱਗੇ ਕਿਵੇਂ।
ਪਰ ਠੀਕ ਆ, ਬਹੁਤ ਵਧੀਆ ਲੱਗੀ ਵੀ ਵਾਰ ਵਾਰ ਢੱਕਣ ਖੋਲੂ ਹੁਣ, ਖੋਲ੍ਹ ਕੇ ਫਿਰ ਆਪਾਂ ਨੂੰ ਚਾਹ ਕਰਨੀ ਪੈਂਦੀ ਸੀ, ਇਹ ਠੀਕ ਆ, ਛੋਟਾ ਬੱਚਾ ਵੀ ਆਰਾਮ ਨਾਲ ਚਾਹ ਪਾ ਸਕਦਾ। ਲਓ ਜੀ, ਅੱਜ ਆਪਾਂ ਨਿਊ ਥਰਮਸ ਦੇ ਵਿੱਚ ਚਾਹ ਪੁਣਾਂਗੇ। ਵੈਸੇ ਮੈਂ ਬਹੁਤ ਘੱਟ ਯੂਜ਼ ਕਰਦੀ, ਬਹੁਤ ਘੱਟ ਕਿ ਮੈਂ ਯੂਜ਼ ਕਰਦੀ ਨਹੀਂ, ਮੇਰੇ ਕੋਲ ਦੋ ਥਰਮਸ ਆਲਰੇਡੀ ਹੈਗੇ ਨੇ ਪਹਿਲਾਂ, ਵਿੱਚੋਂ ਸਟੀਲ ਦੇ ਹੀ ਨੇਗੇ, ਪਰ ਮੈਂ ਨਹੀਂ ਯੂਜ਼ ਕਰਦੀ ਸੀ। ਇਹ ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਚਲੋ ਟਰਾਈ ਕਰਕੇ ਦੇਖਦੇ ਹਾਂ। ਸਨੀ ਨੂੰ ਹੱਸਦੀ ਸੀ, ਮੈਂ ਕਿਹਾ ਸਰਦੀਆਂ ਦੇ ਵਿੱਚ ਨਾ ਚਾਹ ਲੈ ਜਾ ਕਰੀ ਬਣਵਾ ਕੇ ਸਵੇਰੇ, ਅਤੇ ਵੈਸੇ ਤਾਂ ਬੈਂਕ ਦੇ ਵਿੱਚ ਚਾਹ ਮਿਲਦੀ ਹੋਈ ਆ, ਹੈ ਨਾ, ਚਾਹ ਜਾਂ ਦੁੱਧ 'ਚ ਕੁਛ ਵੀ ਆ, ਕੌਫੀ ਵਗੈਰਾ ਲੈ ਕੇ ਜਾਣਾ ਤਾਂ ਬਹੁਤ ਵਧੀਆ ਚੀਜ਼ ਆ ਇਹ। ਕਹਿੰਦਾ ਹਾਂ ਮੰਮੀ ਲੈ ਕੇ ਆਉਂਦੇ ਨੇ ਵਿੱਚ ਮੁੰਡੇ, ਪਰ ਬੈਂਕ ਵਿੱਚ ਚਾਹ ਮਿਲਦੀ ਹੈਗੀ। ਅਤੇ ਚਲੋ ਜਦੋਂ ਆਂਟੀ ਕਹਿੰਦੇ ਬੈਂਕ ਵਿੱਚ ਵਧੀਆ ਹੁੰਦੀ ਆ, ਹੈ ਨਾ, ਤਾਂ ਵਧੀਆ ਚਾਹ ਮਿਲ ਜਾਂਦੀ, ਨਹੀਂ ਫਿਰ ਚੱਲ ਲੈ ਜਾ ਕਰੂਗਾ, ਹੈ ਨਾ। ਅਤੇ ਲਓ ਜੀ, ਇੱਥੇ ਦਿਖਾਉਣਾ ਤੁਹਾਨੂੰ ਚਾਹ ਕੱਢ ਕੇ। ਲਓ ਜੀ, ਇਸ ਤਰ੍ਹਾਂ ਇਹਦੇ ਵਿੱਚੋਂ ਦੁੱਧ ਜਾਂ ਚਾਹ, ਪਾਣੀ ਜਾਂ ਕੌਫੀ ਕੱਢਣੀ, ਇਸ ਤਰ੍ਹਾਂ ਨਿਕਲੂ। ਬਹੁਤ ਵਧੀਆ ਲੱਗੀ ਮੈਨੂੰ, ਅਤੇ ਤੁਸੀਂ ਵੀ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਰਿਵਿਊ ਆਪਾਂ ਦੇ ਤਾ ਬਹੁਤ ਵਧੀਆ। ਅਤੇ ਉਸ ਤੋਂ ਬਾਅਦ ਆਪਾਂ ਇੱਥੇ ਦੇਖੋ ਸੈਂਡਵਿਚ ਆਪਾਂ ਨੇ ਕਰਤੇ ਹਜੇ ਕੈਂਸਲ, ਦੁਪਹਿਰ ਟਾਈਮ ਬਣਾਵਾਂਗੇ। ਆਲੂ ਆਪਾਂ ਇੱਥੇ ਕੱਢ ਕੇ ਰੱਖਤੇ, ਧਨੀਆ ਆਪਾਂ ਸਵਾਰ ਕੇ ਰੱਖ ਦਿੱਤਾ, ਅਤੇ ਉਹ ਆਪਾਂ ਬਾਅਦ ਦੇ ਵਿੱਚ ਚੌਪ ਕਰ ਲਵਾਂ, ਉਹਨਾਂ ਨੂੰ ਕੁਛ ਨਹੀਂ ਹੁੰਦਾ। ਅਤੇ ਖਾਣਾ ਆਪਾਂ ਸਵੇਰ ਦਾ ਨਾਸ਼ਤਾ ਜਿਹੜਾ ਕਰ ਲਿਆ, ਉਸ ਤੋਂ ਬਾਅਦ ਜਿਹੜਾ ਸੀਗਾ ਕਿਚਨ ਆਪਾਂ ਸਾਰਾ ਕਲੀਨ ਕਰਤਾ, ਸਾਫ਼ ਕਰਤਾ, ਸਾਰਾ ਹੈ। ਅਤੇ ਆਹ ਕੁੱਕਰ ਆਪਾਂ ਆਲੂ ਵਾਲੇ ਸੀ ਉਹ ਵੀ ਸਾਫ਼ ਕਰਕੇ ਰੱਖਤਾ, ਅਤੇ ਇਹ ਥਰਮਸ ਸੀ ਜਿਹੜੀ ਇਹ ਵੀ ਸਾਫ਼ ਕਰਤੀ। ਪਰ ਈਜ਼ੀ ਹੈ ਵੈਸੇ ਤਾਂ ਇਹ ਸਾਫ਼ ਕਰਨੀ, ਪਰ ਥੋੜ੍ਹਾ ਜਿਹਾ ਕਿਨਾਰੀਆਂ ਬਣੀਆਂ ਹੋਈਆਂ ਨੇ ਵਿੱਚ, ਇੱਥੇ ਪਾਣੀ ਇਹਦੇ ਥੋੜ੍ਹਾ ਖੜ੍ਹ ਜਾਂਦਾ, ਇੱਦਾਂ ਇੱਦਾਂ ਕਰਕੇ ਝਣਕਾ ਦਿਉ ਤਾਂ ਈਜ਼ੀਲੀ ਜਿਹੜੀ ਸਾਫ਼ ਹੋ ਜਾਂਦੀ। ਪਰ ਫਿਰ ਵੀ ਥੋੜ੍ਹਾ ਪਾਣੀ ਇਹਦੇ ਵਿੱਚ ਰਹਿ ਗਿਆ, ਕੋਈ ਕੱਪੜਾ ਲੈ ਕੇ ਸਾਫ਼ ਕਰ ਦਿਉ ਸਾਫ਼, ਹੈ ਨਾ, ਇਹ ਆਪਾਂ ਨੂੰ ਰੱਖਣਾ ਪਊ ਕੱਪੜਾ ਸਾਫ਼। ਅਤੇ ਬਾਕੀ ਬਹੁਤ ਵਧੀਆ ਗੀ, ਵਧੀਆ ਲੱਗੀ ਮੈਨੂੰ। ਚਲੋ ਜੀ, ਹੁਣ ਝਾੜੂ ਪੋਚਾ ਕਰਕੇ ਫਿਰ ਦੁਪਹਿਰ ਟਾਈਮ ਆਪਾਂ ਸੈਂਡਵਿਚ ਬਣਾ ਲਵਾਂਗੇ। ਲਓ ਜੀ, ਸੈਂਡਵਿਚ ਬਣਾਵਾਂਗੇ ਹੁਣ ਆਪਾਂ ਦੁਪਹਿਰ ਟਾਈਮ। ਉਸ ਤੋਂ ਬਾਅਦ ਲੱਗ ਗਈ ਸੀ ਮੈਂ ਸਫਾਈਆਂ ਕਰਨ, ਝਾੜੂ ਪੋਚਾ, ਅਤੇ ਕੱਪੜੇ 'ਚ ਨਹੀਂ ਧੋਣੇ ਸੀਗੇ ਕਿਉਂਕਿ ਤੀਸਰੇ ਦਿਨ ਮਸ਼ੀਨ ਲਾਉਣੀ ਹੁੰਦੀ ਹੈਗੀ ਮੈਂ, ਹੁਣ ਡੇਲੀ ਨਹੀਂ ਹੁਣ ਮੈਂ ਧੋਂਦੀ ਹੈਗੀ। ਅਤੇ ਬਾਕੀ ਝਾੜੂ ਪੋਚਾ ਕਰ ਦੂੰਗੀ, ਡਸਟਿੰਗ ਕਰੂੰਗੀ ਬਾਹਰ ਦਾ ਕਰਨ ਵਾਲਾ ਗਾ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਦੁਪਹਿਰ ਹੋ ਗਿਆ ਸੀ, ਦੁਪਹਿਰ ਦਾ ਟਾਈਮ ਆ, ਆਪਾਂ ਗਾਜਰਾਂ ਦੇ ਵਿੱਚ ਥੋੜ੍ਹਾ ਜਿਹਾ ਨਮਕ, ਮੇਰੇ ਇਕੱਲਾ ਨਮਕ ਸੀਗਾ ਜਿਹੜਾ ਉਹੀ ਮਿਕਸ ਕੀਤਾ ਗਾ, ਅਤੇ ਆਪਾਂ ਇਹਨੂੰ ਚੌਪ ਕਰ ਲਵਾਂਗੇ। ਚੌਪ ਕਰਕੇ ਇਹਨੂੰ ਆਪਾਂ ਫਿਰ ਸੈਂਡਵਿਚ ਕਰਦੇ ਹਾਂ ਤਿਆਰ। ਅਤੇ ਕਾਫੀ ਟਾਈਮ ਹੋ ਗਿਆ ਸੀਗਾ, ਕੰਮ ਕਾਰ ਤੁਹਾਨੂੰ ਪਤਾ ਹੀ ਤਿਉਹਾਰਾਂ ਕਰਕੇ ਚੱਲਦੇ ਰਹਿੰਦੇ ਨੇਗੇ। ਅਤੇ ਫਿਰ ਥੋੜ੍ਹਾ ਜਿਹਾ ਅੱਜ ਖੇਤ ਵੀ ਗਏ, ਮੈਂ ਨਹੀਂ ਗਈ ਸੀ ਖੇਤ, ਮੇਰਾ ਬੇਟਾ ਗਿਆ ਸੀ ਵੱਡਾ, ਉੱਥੇ ਉਹ ਪੇਂਟ ਕਰਕੇ ਆਇਆ ਗਾ। ਅਤੇ ਲਓ ਜੀ, ਇੱਥੇ ਆਪਾਂ ਹੁਣ ਜਿਹੜੇ ਆਲੂ ਸੀਗੇ ਉਹ ਵੀ ਛਿੱਲਣੇ, ਠੰਡੇ ਹੋ ਚੁੱਕੇ ਸੀਗੇ ਪੂਰੇ ਕਿਉਂਕਿ ਇੱਥੇ ਦੁਪਹਿਰ ਦਾ ਟਾਈਮ ਹੋ ਗਿਆ ਸੀ। ਟਾਈਮ ਮੈਂ ਨਹੀਂ ਦੇਖਿਆ ਵੀ ਕਿੰਨਾ ਟਾਈਮ ਸੀਗਾ ਇੱਥੇ, ਅਤੇ ਲੱਗ ਗਈ ਸੀਗੀ ਮੈਂ ਤਿਆਰੀ ਕਰਨ। ਅਤੇ ਫਟਾਫਟ ਤਿਆਰੀ ਕਰਕੇ ਸੈਂਡਵਿਚ ਬਣਾਏ, ਚਾਹ ਬਣਾਈ, ਪਰ ਚਾਹ ਮੈਂ ਨਹੀਂ ਪੀਤੀ ਸੀਗੀ, ਚਾਹ ਪੀਤੀ ਸੀ ਕਲੇਰ ਸਾਹਿਬ ਨੇ ਅਤੇ ਸਨੀ ਨੇ, ਵੱਡੇ ਬੇਟੇ ਨੇ। ਅਤੇ ਆਪਾਂ ਚਲੋ ਸੈਂਡਵਿਚ ਬਣਾਉਣੇ ਅੱਜ, ਦੇਖਦੇ ਹਾਂ ਟਰਾਈ ਕਰਕੇ ਗਾਜਰਾਂ ਵਾਲੇ ਸੈਂਡਵਿਚ, ਹੈ ਨਾ। ਅਤੇ ਲਓ ਜੀ, ਆਲੂ ਆਪਾਂ ਛਿੱਲ ਲਏ ਨੇ, ਅਤੇ ਉਸ ਤੋਂ ਬਾਅਦ ਇੱਧਰ ਜਿਹੜੇ ਗਾਜਰਾਂ ਸੀ ਉਹਦੇ ਵਿੱਚ ਥੋੜ੍ਹੀ ਜਿਹੀ ਰੈੱਡ ਮਿਰਚ, ਆਲੂ ਮਿਕਸ ਕਰਤਾ, ਧਨੀਆ, ਪਿਆਜ਼ ਮਿਕਸ ਕਰਕੇ ਥੋੜ੍ਹਾ ਜਿਹਾ ਇਹਨੂੰ ਚਲਾਤਾ ਸੀਗਾ ਤਾਂ ਕਿ ਇਹਦੇ ਵਿੱਚ ਜਿਹੜੇ ਮਸਾਲੇ ਨੇ ਆਪਾਂ ਐਡ ਕੀਤੇ ਨੇ ਉਹ ਮਿਕਸ ਹੋ ਜਾਣ। ਉਸ ਤੋਂ ਬਾਅਦ ਦੇਖੋ ਇੱਥੇ ਮਸਾਲਾ ਆਪਾਂ ਇੱਕ ਜਿਹੜਾ ਸਟਫਿੰਗ ਸੀਗੀ ਸੈਂਡਵਿਚ ਵਾਲੀ, ਗਾਜਰਾਂ ਵਾਲੀ, ਉਹ ਵੀ ਤਿਆਰ ਕਰ ਲਈ, ਅਤੇ ਆਲੂਆਂ ਵਾਲੀ ਵੀ। ਆਲੂਆਂ ਵਾਲੀ ਦੇ ਵਿੱਚ ਪਿਆਜ਼ ਅਤੇ ਹਰੀ ਮਿਰਚ, ਧਨੀਆ ਕੱਟ ਕੇ ਪਾ ਲਿਆ ਸੀਗਾ। ਅਤੇ ਇੱਧਰ ਆਪਾਂ ਲੈ ਲਿਆ ਦੇਸੀ ਘੀ, ਸੈਂਡਵਿਚ ਬਣਾਉਣ ਲਈ ਆਪਾਂ ਬ੍ਰੈਡ ਜਿਹੜੇ ਤਿਆਰ ਕਰ ਲਏ, ਥੋੜ੍ਹਾ ਘੀ ਲਾ ਲਿਆ ਸੀਗਾ ਉੱਪਰ। ਜੇ ਤੁਹਾਡੇ ਕੋਲ ਵਾਈਟ ਮਿਓਨੀਜ਼ ਹੈਗੇ ਤਾਂ ਉਹ ਲਾਇਓ, ਬਹੁਤ ਵਧੀਆ ਬਣਦੀ ਹੈਗੀ, ਹੈ ਨਾ। ਅਤੇ ਨਾਲ ਹੀ ਇੱਥੇ ਚਾਹ ਵੀ ਰੱਖੀ ਹੋਈ ਸੀ ਬਣਨ ਲਈ, ਚਾਹ ਵਾਲਾ ਡੱਬਾ ਸੀਗਾ ਜਿਹੜਾ ਧੋਣ ਵਾਲਾ ਸੀਗਾ, ਕਿਉਂਕਿ ਉਸ ਤੋਂ ਪਹਿਲਾਂ ਚਾਹ ਬਣੀ ਸੀਗੀ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਬੇਟਾ ਮੇਰਾ ਵੱਡਾ ਗਿਆ ਸੀ ਖੇਤ ਪੇਂਟ ਕਰਨ, ਤਾਂ ਕਰਕੇ ਚਾਹ ਬਣਾਈ ਸੀਗੀ। ਅਤੇ ਚਲੋ ਜੀ, ਮੈਨੂੰ ਟਾਈਮ ਨਹੀਂ ਮਿਲਿਆ ਬਰਤਨ ਧੋਣ ਦਾ, ਹੁਣ ਇਕੱਠੇ ਹੀ ਧੋ ਲਵਾਂਗੀ। ਮੈਂ ਕਿਹਾ ਲਓ ਜੀ, ਪਹਿਲਾਂ ਗਾਜਰਾਂ ਵਾਲੇ ਸੈਂਡਵਿਚ ਬਣਾ ਲੈਂਦੇ, ਉਸ ਤੋਂ ਬਾਅਦ ਨਾਲ ਨਾਲ ਇਕੱਠੇ ਦੋ ਬਣਾ ਲੂੰਗੀ ਮੈਂ, ਕਿਉਂਕਿ ਇੱਥੇ ਭੁੱਖ ਵੀ ਲੱਗੀ ਹੋਈ ਸੀ, ਮੈਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀਗੀ, ਵੱਡੇ ਬੇਟੇ ਨੂੰ ਸਨੀ ਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀ। ਕਲੇਰ ਸਾਹਿਬ ਹਜੇ ਆਏ ਨਹੀਂ ਸੀਗੇ, ਪਰ ਆ ਗਏ ਸੀਗੇ ਉਹ, ਅਸੀਂ ਜਦੋਂ ਖਾ ਖੂ ਲਏ ਸੀ ਨਾ ਸੈਂਡਵਿਚ ਉਦੋਂ ਆ ਗਏ ਸੀਗੇ, ਉਹਨਾਂ ਲਈ ਰੱਖਤੇ ਸੀਗੇ ਆਪਾਂ। ਅਤੇ ਛੋਟੇ ਬੇਟੇ ਦਾ ਪਤਾ ਹੀ ਤੁਹਾਨੂੰ ਹੈ ਨਹੀਂ ਗਾ, ਗਿਆ ਹੋਇਆ ਜੀ ਉਹ, ਦਿਵਾਲੀ ਵੇਲੇ ਹੀ ਆਊਗਾ।
ਅਤੇ ਚਲੋ ਜੀ ਸੈਂਡਵਿਚ ਆਪਾਂ ਜਲਦੀ ਜਲਦੀ ਬਣਾ ਕੇ ਖਾਂਦੇ ਹਾਂ। ਅਤੇ ਲਓ ਜੀ ਭਰ ਲਏ, ਉੱਪਰ ਦੀ ਆਪਾਂ ਦੂਸਰਾ ਜਿਹੜਾ ਬ੍ਰੈਡ ਆ ਉਹ ਰੱਖ ਦਿੰਦੇ ਹਾਂ ਅਤੇ ਬਣਾਉਂਦੇ ਹਾਂ। ਵੈਸੇ ਤਾਂ ਮੈਨੂੰ ਤਵੇ ਵਾਲੇ ਟੇਸਟੀ ਲੱਗਦੇ ਨੇ, ਪਰ ਅੱਜ ਇੰਨਾ ਟਾਈਮ ਨਹੀਂ ਸੀਗਾ ਕਿਉਂਕਿ ਉਹਦੇ ਵਿੱਚ ਇੱਕ ਵਾਰ ਆਪਾਂ ਰੱਖ ਦਿਉ ਸੈਂਡਵਿਚ ਮੇਕਰ ਦੇ ਵਿੱਚ ਤਾਂ ਆਪਣੇ ਆਪ ਬਣਦੇ ਰਹਿੰਦੇ ਨੇ, ਹੈ ਨਾ। ਥੱਲਣ ਥੁੱਲਣ ਦੀ ਕੋਈ ਮਤਲਬ ਜ਼ਰੂਰਤ ਨਹੀਂ ਪੈਂਦੀ, ਹੈ ਨਾ। ਤਾਂ ਕਰਕੇ ਕਿਉਂਕਿ ਇੱਥੇ ਮੈਂ ਕੁਛ ਹੋਰ ਕੰਮ ਕਰਨਾ ਸੀ, ਅੱਜ ਕਾਫੀ ਕੰਮ ਮਿੱਢੇ ਹੋਏ ਸੀਗੇ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਇਹ ਅੰਦਰ ਹੀ ਲੈ ਕੇ ਮਤਲਬ ਕਿ ਰੱਖੇ ਸੈਂਡਵਿਚ। ਇੱਥੇ ਦੀ ਤਾਰ ਬਹੁਤ ਛੋਟੀ ਹੁੰਦੇ ਨੇ ਸੈਂਡਵਿਚ ਮੇਕਰ ਦੀ, ਬਹੁਤ ਛੋਟੀ ਤਾਰ ਹੁੰਦੀ, ਬੋਰਡ ਤੱਕ ਸਵਿੱਚ ਬੋਰਡ ਤੱਕ ਜਾਂਦੀ ਨਹੀਂ ਹੈਗੀ। ਫਿਰ ਅੰਦਰ ਹੀ ਰੱਖ ਲਏ ਸੀਗੇ, ਅੰਦਰ ਹੀ ਬਣਾ ਲਏ ਸੀਗੇ। ਅਤੇ ਲਓ ਜੀ ਉੱਪਰ ਦੀ ਥੋੜ੍ਹਾ ਜਿਹਾ ਹੋਰ ਘੀ ਲਾਤਾ ਸੀ ਅਤੇ ਬੰਦ ਕਰਤਾ, ਹੁਣ ਇਹਨੂੰ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਅਤੇ ਲਓ ਜੀ ਸੈਂਡਵਿਚ ਬਣ ਕੇ ਤਿਆਰ ਨੇ, ਆ ਜਾਓ ਤੁਸੀਂ ਵੀ ਖਾ ਲਓ ਚਾਹ ਦੇ ਨਾਲ ਸੈਂਡਵਿਚ। ਕੋਲਡ ਡਰਿੰਕ ਵੀ ਹੈਗਾ, ਕੋਲਡ ਡਰਿੰਕ ਵੀ ਮਿਲ ਸਕਦਾ ਤੁਹਾਨੂੰ, ਆ ਜਾਓ ਜੀ। ਲਓ ਜੀ ਬਣ ਕੇ ਤਿਆਰ ਨੇ ਸੈਂਡਵਿਚ, ਸਨੀ ਨੂੰ ਪਹਿਲਾਂ ਖਵਾਤੇ ਸੀਗੇ ਕਿਉਂਕਿ ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ। ਇੱਥੇ ਜਿੱਥੇ ਸੈਂਡਵਿਚ ਮੇਕਰ ਪਿਆ ਆਪਾਂ ਬਣਾਏ ਨੇ ਉਸ ਕਮਰੇ 'ਚ ਹੀ ਬਣਾਏ ਸੀ, ਸਨੀ ਵਾਲੇ ਰੂਮ 'ਚ। ਅਤੇ ਚਲੋ ਜੀ ਦੁਬਾਰਾ ਫਿਰ ਬਣਨ ਲਈ ਰੱਖ ਦਿੱਤੇ ਨੇ। ਅਤੇ ਲਓ ਜੀ ਨਾਲ ਆਪਾਂ ਲੈ ਲਈ ਸੌਸ, ਅਤੇ ਹੁਣ ਬਸ ਬੈਠ ਕੇ ਮੈਂ ਵੀ ਖਾਊਂਗੀ। ਸਨੀ ਨੇ ਖਾ ਲਏ ਸੀਗੇ, ਲਾਸਟ 'ਚ ਮੇਰੀ ਵਾਰੀ ਆਈ ਸੀ, ਲਾਸਟ 'ਚ ਅੱਜ ਆਈ ਸੀ ਕਲੇਰ ਸਾਹਿਬ ਦੀ ਵਾਰੀ ਕਿਉਂਕਿ ਉਸ ਟਾਈਮ ਉਹ ਘਰ ਨਹੀਂ ਸੀਗੇ ਜਦੋਂ ਸੈਂਡਵਿਚ ਬਣਾਏ ਨੇ। ਚਲੋ ਜੀ ਇੱਥੇ ਮੈਂ ਚਾਹ ਨਹੀਂ ਲਈ ਸੀ, ਦੇਖੋ ਨਾ ਹੀ ਮੈਂ ਪਾਣੀ ਲਿਆ ਨਾ ਮੈਂ ਲਿਆ ਕੋਲਡ ਡਰਿੰਕ, ਸਿਰਫ ਦੋ ਸੈਂਡਵਿਚ। ਸੈਂਡਵਿਚ ਖਾ ਕੇ ਇੱਕ ਆਪਣਾ ਕਮੀਜ਼ ਖੁੱਲ੍ਹਾ ਹੋ ਗਿਆ ਸੀ ਜਿਹੜਾ ਉਹ ਠੀਕ ਕੀਤਾ, ਫਿਟਿੰਗ ਪਾਈ ਆ, ਪਿੰਦਰ ਦਾ ਪਜਾਮਾ ਉੱਚਾ ਹੋ ਗਿਆ ਸੀ ਉਹ ਨੀਵਾਂ ਕਰਕੇ ਪ੍ਰੈਸ ਕਰਕੇ ਰੱਖਿਆ ਤਰਪਾਈ ਤਰਪੂਈ ਕਰਕੇ। ਲਾਈਫ ਬਹੁਤ ਜ਼ਿਆਦਾ ਬਿਜ਼ੀ ਹੋਈ ਪਈ ਆ ਕੁਛ ਤਿਉਹਾਰਾਂ ਕਰਕੇ ਹੈ ਜੀ। ਅਤੇ ਬਾਕੀ ਚਲੋ ਜੀ ਇਸ ਵੀਡੀਓ ਦਾ ਇੱਥੇ ਐਂਡ ਕਰ ਦਿਆਂਗੇ ਕਿਉਂਕਿ ਹੁਣ ਮੈਂ ਸਬਜ਼ੀ ਸੁਬਜ਼ੀ ਵੀ ਬਣਾਉਣੀ ਆ। ਅੰਦਰ ਆਪਾਂ ਜਿੱਥੇ ਜੋਤ ਲਾਉਣੇ ਆ, ਹੈ ਨਾ, ਬਾਬਾ ਜੀ ਦੀਆਂ ਫੋਟੋਆਂ ਨੇਗੀਆਂ, ਬਾਬਾ ਜੀ ਦੇ ਸਰੂਪ ਕਹਿ ਲਓ ਫੋਟੋਆਂ, ਹੈ ਨਾ, ਉਹ ਸਾਫ਼ ਕਰਨੀਆਂ ਨੇਗੀਆਂ। ਅਤੇ ਦੀਪਮਾਲਾ ਹਜੇ ਕਰਨੀ ਆ, ਕਾਫ਼ੀ ਕੰਮ ਪਏ ਨੇ ਤਿਉਹਾਰ ਦੇ ਸਿਰ 'ਤੇ ਆ ਗਿਆ। ਅਤੇ ਚਲੋ ਜੀ ਬਾਕੀ ਜ਼ਿਆਦਾ ਕੁਛ ਤਾਂ ਆਪਾਂ ਸਜਾਵਟ ਵਾਲਾ ਜਿਹੜਾ ਕਰਨਾ ਉਹ ਥੋੜ੍ਹਾ ਜਿਹਾ ਰਹਿ ਗਿਆ ਕਿਚਨ ਦਾ ਹੀ, ਦੇਖਦੇ ਹਾਂ ਕਿ ਕੱਲ੍ਹ ਤੱਕ ਹੋ ਜਾਏ ਜੇ। ਮੈਨੂੰ ਲੱਗਦਾ ਵੀ ਤਾਂ ਵਧੀਆ ਹੀ ਆ, ਰਾਸਨ ਵੀ ਲੈ ਕੇ ਆਉਣਾਗਾ। ਅਤੇ ਦੂਜੀ ਗੱਲ ਬਾਕੀ ਜੋ ਵੀ ਹੋਊ ਚਲੋ ਸ਼ੇਅਰ ਕਰਾਂਗੇ। ਅਤੇ ਇਸ ਵੀਡੀਓ ਦਾ ਆਪਾਂ ਇੱਥੇ ਪਹਿਲਾਂ ਐਂਡ ਕਰਦੇ ਹਾਂ ਜੀ, ਲੌਂਗ ਨਾ ਹੋ ਜਾਵੇ ਵੀਡੀਓ ਜ਼ਿਆਦਾ, ਹੈ ਨਾ। ਚਲੋ ਜੀ ਫਿਰ ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਵਧੀਆ ਜੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਪਾਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਅਤੇ ਲਾਈਕ ਨਹੀਂ ਕੀਤਾ ਹਜੇ ਤੱਕ ਲਾਈਕ ਜ਼ਰੂਰ ਕਰਿਓ। ਬਾਏ ਬਾਏ।